अकाल तख्त साहब का बिल्कुल ढह ढेरी कर दिता। एक ग्रंथी सिंह ताबिया च बैठा महाराज के हरिमंदर सचखंड श्री हरिमंदर साहब के गोलियां मार दियां। सच श्री गुरु ग्रंथ साहब के जानी उन्होंने भी निशाना बनाया गया जी। उत्थे थानेदार सी सरदार जी से उन्हें सानू अनाउंसमेंट की सी। फिर अमरीक सिंह जिहड़ा साडा लीडर सीगा उन्हें आख्या भी साढ़े कोई ना आवे क्योंकि साढ़े को 65-70 हज़ार ग्रनेड आ ते हथियार साढ़े को मारू हथियार सारे है कि जे तुसीं आए तो असी बख्शना नहीं। तो जो जुंट च आए हैं जुंट च साढ़े एक बंदा छुट्टी कट के आया सी जैव सिंह उन्हें आण के ये बेचारे का उहदा गुरसिख मुंडा सी अपने वांगू दाढ़ी केस रखे सीगे उस टाइम तो उहदा सिर भी मुन्या होया सी ते दाढ़ी भी कतल की हुई सी। आण के वह भुब्बा मार के रो पिया कि पंजाब का बहुत बुरा हाल कर रहे हैं ये CRP वाले तो पुल अपने आह जी फौज वाले क्योंकि सिखा के उदन तो ही जदन तो इन्होंने इंदिरा गांधी ने अटैक करवाता सिखा की तो सारी खलकत ही दुश्मन उदन तो ही हो गई सी। उन्होंने वो तीन यूनिटा के हथियार साढ़े कोर्ट ही होंगे सी भी अलग अलग सके तो उंज तीन यूनिटा के ते ओ असी सारे तोड़ के सारिया गड्डिया असी चार गड्डिया लेके तुरे जिहड़ियां सारिया गड्डिया असी हथियारां दे नाल ग्रनेड दे नाल फुल कर लिया। हाँ उस तो बाद सानू फिर जेल दे विच रख्या गया जिथे किसी टाइम सिमरजीत मान नू रख्या गया सी भरतपुर जेल दे विच बहुत गंदी जेल आ महाराजां दी। बहुत वड्डा मुकाबला होया सानू जदों पहली पोस्ट ने रोकिया ना उत्थे हिलजुल हुई फायरिंग हुई फायरिंग हुई उत्थे उत्थे ही शीतल सिंह ने फिर छाल मारती गड्डी चों फायरिंग ही उन्हें की दरअसल तो उन्हें इस जो उ पुलिस को वेख के बाद मन च यह ख्याल आया कि जे मैं गड्डी दे विच रह गया तो इन्होंने मेरी सारी गड्डी भुन देनी है मेरे नाल दे जवान मेरे खा मखा मारे जाएंगे। वह छाल मार के जो दौड़िया तो जी फोर्स सी पुलिस जी जी तो मगर भी गोलियां गालियां चलाउन लग पी उन्होंने चरों असी निकल गए कि आम जेल वांगू नहीं भी खुला एवं बूहे बारियां खुलियां होणगियां जां जंगले वाला वो लगा होगा। तीन तीन दरवाजे सी ते तीजा दरवाजा जिहड़ा सी उह लोहे दा हुंदा सी उहदे ते जंगली सुंगली मारी हुंदी सी उहनां ने ते जदों सानू चाह देण वी आउंदे हुंदे सी ना वो केटली दी सिर्फ जिहड़ी नाली हुंदी आ ना वो ही अंदर झीत जी इन्नी खोल दिंदे सी उहदे नाल ही वो अंदर पा के गलास अहीं करी जाणे ते उहनां ने चाह पा के चले जाणा। बंदे असीं है तां 40-42 सां पर रहे उत्थे जदों जाणी लास्ट जिहड़े नितरे बाद दे विच उह 27 बंदे रहि गए ते उह वी स्पोर्ट्समैन ही सी सारे दूजे किधर गए दूजे सारे छालां मार मार के मंजियां थले। जून 1984 ना भुलन योग ना बख्शन योग जदों भी वो दिन जा आउंदे ने ते सारे जख्म अले हो जाते। एक पासे हथियारबंद संघर्ष जिहड़ा सिखां दे वल्लों योधियां दे वल्लों लड़िया गया ते दूसरे पासे उन्हां दा सहयोग देण लई धर्मी फौजियां ने भी कोई कसर नहीं छड्डी। चाहे लालपुर जट्टां दी गल करिए जां होर सूबियां दे विचों चल के संघर्ष का हिस्सा पाउण लई लामबंद होकर तुर पए सन। इसे तरह का एक धर्मी फौजी साडे नाल कृपाल सिंह बादियां जी मौजूद ने गलबात करांगे उस संघर्ष बारे ते पूरी जानकारी लैण दी कोशिश करांगे। सब तो पहला वाहिगुरू जी का वाहिगुरू जी का खालसा वाहिगुरू जी की फतेह। बहुत बहुत धन्यवाद जी तुहाडा तुहाडे चैनल का ते तुहाडे सहयोगी का जी जिहड़ा कि तुसीं सानू नमाणे जे बंदियां नू माण बख्शदे जी हर साल ही जी ਤੁਸੀਂ ਕੁਛ ਨਾ ਕੁਛ ਜਾਨੀ ਸਾਡੀਆਂ ਜਿਹੜੀਆਂ ਯਾਦਾਂ ਨੇ ਉਹਨਾਂ ਨੂੰ ਤਾਜ਼ਾ ਕਰ ਦਿੰਦੇ ਜੀ। ਚਲੋ ਇਦਾਂ ਹੀ ਹੁੰਦਾ ਹੈ ਕਿ ਰਲ ਮਿਲ ਕੇ ਜਿਹੜੀ ਗੱਲ ਹੈ ਉਹ ਉਹਨਾਂ ਦਿਨਾਂ ਦੇ ਵਿੱਚ ਰੱਖੀ ਜਾਵੇ ਤੇ ਆਉਣ ਵਾਲੀ ਪੀੜ੍ਹੀ ਨੂੰ ਥੋੜਾ ਬਹੁਤਾ ਪਤਾ ਜਿਹੜਾ ਲੱਗਦਾ ਰਹਿੰਦਾ ਕਿ ਯਾਰ ਇਹ ਨਾ ਹੋਵੇ ਕਿ ਆਉਣ ਵਾਲੀ ਪੀੜ੍ਹੀ ਇਹ ਚੀਜ਼ਾਂ ਵਿਸਰ ਜਾਵੇ। ਹਾਂਜੀ ਇਹ ਚੀਜ਼ ਕੋਸ਼ਿਸ਼ ਹੈ ਸਾਡੀ ਪਰ ਆਪਾਂ ਥੋੜੀ ਜਿਹੀ ਕੋਸ਼ਿਸ਼ ਅੱਗੇ ਕੀਤੀ ਵੀ ਹੋਈ ਹੈ ਗੱਲਬਾਤ ਕਰਨ ਦੀ। ਮੈਂ ਚਾਹੂੰਗਾ ਕਿ ਥੋੜਾ ਜਿਹਾ ਆਪਾਂ ਉਸ ਗੱਲਾਂ ਨੂੰ ਤਾਜ਼ਾ ਵੀ ਕਰਨਾ ਹੈ ਤੇ ਗੱਲ ਕੋਈ ਨਵੀਂ ਵੀ ਰੱਖਣ ਦੀ ਕੋਸ਼ਿਸ਼ ਕਰੀਏ। ਜ਼ਰੂਰ ਇਹ ਤੁਹਾਨੂੰ ਫਿਰ ਕਦੋਂ ਪਤਾ ਲੱਗਦਾ ਉਸ ਚੀਜ਼ ਦਾ ਜਦੋਂ ਸਾਰਾ ਕੁਝ ਵਾਪਰ ਰਿਹਾ ਹੁੰਦਾ ਇੱਥੇ? ਅਸੀਂ ਜੀ ਮੈਂ ਉਸ ਟਾਈਮ ਸਾਡੀ ਯੂਨਿਟ ਹੁੰਦੀ ਸੀ ਸਿੱਕਮ ਬਾਰਡਰ 'ਚ ਜਾਣੀ ਨਥੂਲਾ ਬਾਰਡਰ ਆ। ਤੁਹਾਡੀ ਯੂਨਿਟ ਦਾ ਨਾਮ ਕੀ ਸੀਗਾ? 171 ਫੀਲਡ ਰੈਜੀਮੈਂਟ ਜਿਹਨੂੰ ਆਪਾਂ ਪੰਜਾਬੀ 'ਚ ਆਮ ਕਹਿ ਦਿੰਦੇ ਹਾਂ 171 ਮਦਾਨੀ ਤੋਪਖਾਨਾ। ਮਦਾਨੀ ਤੋਪਖਾਨਾ, ਹਾਂਜੀ ਜੀ। ਅਤੇ ਅਸੀਂ ਨਥੂਲਾ ਬਾਰਡਰ 'ਤੇ ਹੁੰਦੇ ਸਾਂ, ਉੱਥੋਂ ਅਸੀਂ ਆ ਰਹੇ ਸਾਂ। ਇੱਕ ਆਣ ਕੇ ਨਾ ਚਾਰਜ ਲੈਣਾ ਹੁੰਦਾ ਥੱਲੇ, ਦੂਸਰੀ ਯੂਨਿਟ ਬਦਲੀ ਅਦਲਾ ਬਦਲੀ ਜਦੋਂ ਕਰਦੇ ਹਾਂ ਆਪਾਂ, ਅਤੇ ਉਹਦੇ ਵਿੱਚ ਅਸੀਂ ਐਡਵਾਂਸ ਪਾਰਟੀ ਦੇ ਵਿੱਚ ਆਏ ਸੀ। ਅਸੀਂ ਸਪੋਰਟਸਮੈਨ ਸੀ ਸਾਰੇ 25-26 ਬੰਦੇ ਜਿਨ੍ਹਾਂ ਨੇ ਬੈਰਕਾਂ ਛੱਡੀਆਂ ਸੀ। ਕਬੱਡੀ ਦੇ ਪਲੇਅਰ ਸੀ ਤੁਸੀਂ? ਮੈਂ ਕਬੱਡੀ ਪਲੇਅਰ ਸੀ ਜੀ। ਮੇਰੇ ਨਾਲ ਹਾਕੀ ਦੇ ਹੈਗੇ ਸੀ, ਜਿਵੇਂ ਅਮਰੀਕ ਸੋਹਣੀ ਸੀ ਆ, ਬਲਵੰਤ ਸਿੰਘ ਆ ਸਾਡੇ ਮੁਕਤਸਰ ਦਾ ਇੱਕ, ਉਹ ਹੈਮਰ ਥਰੋ ਅਤੇ ਗੋਲੇ ਸ਼ਾਟ ਫੁੱਟ ਕਰਦਾ ਹੁੰਦਾ ਸੀ। ਜਾਣੀ ਸਾਰੇ ਸਪੋਰਟਸਮੈਨ ਸਨ ਜਿੰਨੇ ਵੀ ਅਸੀਂ, ਉਹਨਾਂ ਨੇ ਬੈਰਕਾਂ ਛੱਡੀਆਂ ਸੀ ਜਿਹਨਾਂ ਨੇ। ਉੱਥੋਂ ਆਏ ਸਾਂ ਅਤੇ ਉੱਥੋਂ ਆਉਂਦਿਆਂ ਰਸਤੇ ਦੇ ਵਿੱਚ ਸ਼ਾਇਦ 7 ਜਾਂ 8 ਜੂਨ ਸੀ, ਉਦੋਂ ਸਾਨੂੰ ਦਿੱਲੀ ਪਤਾ ਲੱਗਾ ਕਿ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਸ਼ਹੀਦ ਕਰ ਦਿੱਤੇ ਗਏ ਨੇ।
तो जो जुंट च आए हैं जुंट च साढ़े एक बंदा छुट्टी कट के आया सी जैब सिंह उन्हें आण के ये बेचारे का वह गुरसिख मुंडा सी अपने वगू दाढ़ी केस रखे सी उस टाइम तो वह सिर भी मुनिया होया सी ते दाढ़ी भी कतल की हुई सी आण के वह भुब्बा मार के रो पिया कि पंजाब का बहुत बुरा हाल कर रहे सी आर पी वाले तो पुल अपने आह जी फौज वाले कि धियां भैन की इज्जत छोट जानी 15-16 साल के जेडे साढ़े नौजवान से जी सा पनीरी साड़ी जगह लेनी सी जिन्ह ने आके उन्होंने भी मारी जाते गोलियां मारी जाते कुछ गलती नहीं केस कतल क्यों करवाने पे उन्होंने केस कतल वो दिल्ली थानी आना पैंता है ना अलवर भी जो ट्रेन सी जी दिल्ली जाके फिर अलवर आँदी सी तो दिल्ली के गदर पै गया से उत्थे सिखा मारी जाते फट फट के किसी टायर पा के साड़ी जाते ही किसी उंज मारी जाते ही तो फिर इनू जानी जेडे सी ने केस कतल करवा लिए उत्थे भज नट के इधर उधर हो के वैसे जो नवंबर के यह कुछ होया हाँ पर यह जो जून के वेले भी इतने बहुत कुछ होया मतलब गल बहर नहीं निकलदियां दिल्ली वाली पहली पहलों नहीं निकलिया गार बार क्योंकि सिखा के उदन तो ही जदन तो इन्होंने इंदिरा गांधी ने अटैक करवाता सिखा की तो सारी खलकत ही दुश्मन उदन तो ही हो गई सी वो जदों आया उन्हें आके दस्या सारा हाल चाल पंजाब का यह गल आ अकाल तख्त साहब का सानू उदन पता लगा वैसे तो BBC ने लंडन ने खबर देती सी कुसर मुसर तो होने लग पी सी पर असली जदों उहदे मूँह उह रोया आके हाँ वह रोया उन्हें हाँ अकाल तख्त साहब का बिल्कुल ढह ढेरी कर दिता एक ग्रंथी सिंह ताबिया च बैठा महाराज के हरिमंद सचखंड श्री हरिमंद साहब के गोलियां मार दियां सच श्री गुरु ग्रंथ साहब के जानी उन्होंने ही निशाना बनाया गया उतों फिर वह यानी जज्बात जोड़े संभाले नहीं गए कंट्रोल नहीं होया हालांकि मैं उस टाइम पतत सिख सा अच्छा मैं सिर मुनिया हों कबड्डी प्लेयर करके सिख सिर मुनिया हों दाढ़ी तो रखनी की आते खा पी भी सब कुछ लेंदे सी भी जिमें मीट भी अंडा मिशी शराब भी सब कुछ पतत सिख सा उदों तो साढ़े तो भी जज्बात नहीं संभाले गए जो उन्होंने गल्लां सुन के हाँ जी फिर की किया की सोचे उस तो बाद फिर रात में जदन असी उतों बैरक छड़ते हैं जी उदन ऐतवार वाला दिन से 10 जून तो सानू ना एक आउटपास मिलता डे आउटपास बाजार घूमन फिरन पिक्चर पुक्चर वेखन चले जाइए उन्होंने दिनों च प्लेयर करके प्लेयर हाँ नहीं नहीं सारे मिल जाता कोई यूनिट का कोई भी बंदा हो रात को दस देंगे रोल कॉल के मैं जी सवेरे नाइट भी आउटपास जाना है मैं आ फलानी चीज़ लियानी है बूट लियाने कपड़ा लीड़ा खरीदना या कुछ भी वो फिर सानू टाइम दे देंगे वो इन्ने बजे तो लैके इन्ने बजे तक तुम आउट रह सकते हो तो उदन असी गए बाजार जाके आपका कोई खाण पीन वाला समान लियाए क्योंकि स्पोर्ट्समैन सा तो खाण पीन वाला समान लियाए तो आ के जो असी बैरक के बैठे ही हाँ तो अमरीक सिंह होंदा सी जी साढ़े एक कलानौर का गुरसिख सी हाकी का प्लेयर से बहुत तगड़ा तो उन्हें आ के सानू आख्या साले तुम इतने खाण पीन रहे हो तो पंजाब के हाल हो गया बहुत बुरी हालत हो गई पंजाब की उत्थे साड़ियां धियां भैणां नहीं बख्शिया जांदा साढ़े नौजवान बच्चों गोलियां मारी जांदे हरिमंदर साहब तो अकाल तख्त साहब अपना ढह ढेरी किया तुहानू खाण दी पई आ फिर उत्थे ही असीं सब कुछ ही खिलार के उहदे नाल ही तुर पए आ गए क्वार्टर गार्ड आ के तीन यूनिटां दे साढ़े हुंदी सी जी जिहड़े कोत सी ना जिथे आपां असला रखदे हां बरूद असला वगैरह रखदे हां जिवें रैफलां रूफलां LMGs जां होर मारू हथियार रखदे हां उन्होंने वो तीन यूनिटा के हथियार साढ़े कोच ही होंगे भी अलग अलग सके तो उंज तीन यूनिटा के से वो असी सारे तोड़ के सारिया गड्डिया असी चार गड्डिया लेके तुरे जिहड़ियां सारिया गड्डिया असी हथियारां दे नाल ग्रनेड दे नाल फुल कर लिया सी हाँ जी फिर असी उतों हाँ इन्ना है भी साड़ी जिहड़ी जाण दा सीगा जिवें कि असीं पंजाब नूं जाणा तां अकाल तख्त साहिब नक्शा नहीं क्लीयर होया नक्शा नहीं क्लीयर होया एक रात पहलों असीं आए हां दूजी रात असीं तुर पए हां असीं उल्टे पासे नूं तुर पए बॉर्डर वाले पासे नूं असीं सरदार शहर वाले पासे नूं सानू रस्ते का पता नहीं सी एक रात को तुरे 10 बजे यानी 9:30-10 बजे उत्थे कोई राह दसन वाला भी नहीं है रात को कोई नहीं सी भी आ इधर सड़क जाती है इधर जाती है तो गलत रस्ते गलत पै गए जी घेरा कितने पाया घेरा सानू पाया जी जाके सरदार शहर के कोल थाना जी विराट नगर वो थाने का SHO भी सरदार जी सी ते उन्हां नू जदों इनफॉर्मेशन पिछों मिली आ यानी गांह दी गांह जिवें उन्हां नू वायरलैस हुंदी गई इनफॉर्मेशन मिली कि एक फौज की टुकड़ी उन्हां तो भगौड़े शब्द ही वरत्या हुण तो अपने भी वरती जांदे भगौड़े हुण तो आम जीआं गल्लां आम जीआं गल्लां हो गईआं अपने भी पता नहीं हुंदा पिआ कि कहिड़ी गल नू भगौड़ा कहना जां सानू सानू ये शब्द बुरा लगता जी भगौड़ा
ਅਸੀਂ ਭਗੌੜਾ ਨਹੀਂ, ਅਸੀਂ ਅਸੀਂ ਬੈਰਕਾਂ ਛੱਡੀਆਂ ਆਪਦੇ ਬਾਗੀ ਕਹਿ ਲਓ ਜਾਂ ਬਾਗੀ ਕਹਿ ਲਓ ਸਾਨੂੰ, ਜਾਂ ਸਾਨੂੰ ਬੈਰਕਾਂ ਛੱਡੀਆਂ ਕਹਿ ਲਓ, ਸਾਨੂੰ ਭਗੌੜੇ ਕਹਿਣਾ, ਸਾਡਾ ਤੁਹੀਨ ਕਰਨੀ ਆ, ਸਾਡੀ ਬੇਇੱਜ਼ਤੀ ਕਰਨੀ ਆ, ਕਈ ਕਹਿ ਦਿੰਦੇ ਆ। ਸੋ ਉਹਨਾਂ ਨੇ ਉਹ ਉਹਨਾਂ ਨੂੰ ਕਿਹਾ ਵੀ ਇੱਕ ਟੁਕੜੀ ਆ ਫੌਜ ਦੀ, ਉਹ ਬੈਰਕਾਂ ਛੱਡ ਕੇ ਜਾਂ ਭਗੌੜੇ ਹੋ ਕੇ ਆ ਗਈ ਆ, ਅਤੇ ਉਹਨਾਂ ਜਦੋਂ ਆਖਿਆ ਵੀ ਉਹ ਤਾਂ ਸਾਡੇ ਵਾਲੇ ਪਾਸੇ ਹੈ ਜੀ ਇੱਧਰ, ਅਤੇ ਜਦੋਂ ਉਹਨਾਂ ਨੇ ਫਿਰ ਸਾਡਾ ਪਿੱਛਾ ਕਰ। ਅੱਛਾ, ਮਤਲਬ ਫੌਜ ਨੂੰ ਕਲੀਅਰ ਨਹੀਂ ਸੀ ਤੁਸੀਂ ਕਿਹੜੇ ਦਿਸ਼ਾ 'ਚ ਗਏ ਚਲੇ? ਨਹੀਂ, ਉਹਨਾਂ ਨੂੰ ਨਹੀਂ ਕਲੀਅਰ। ਅੱਛਾ, ਜਦੋਂ ਉਹਨਾਂ ਨੇ ਚਾਰ ਚੁਫੇਰੇ ਘੁਮਾਈ ਵਾਇਰਲੈਸ ਵਗੈਰਾ, ਹਾਂ ਉਦੋਂ ਕਲੀਅਰ ਹੋਈ, ਉਹਨਾਂ ਨੇ ਦੱਸਿਆ ਕਿ ਸਰਦਾਰ ਕਿਹੜਾ ਵਾਲੀ ਸ਼ਹਿਰ। ਹਾਂ ਵੀ ਇੱਧਰ ਨੂੰ ਫਲਾਣੇ ਫਲਾਣੇ ਫੌਜੀ ਰਾਤ ਨੂੰ, ਕਿਉਂਕਿ ਸਾਡੇ ਕਈ ਬੰਦੇ ਇਹੋ ਜਿਹੇ ਸੀ ਜਿਹੜੇ ਵਿੱਚ ਸਿਵਲ ਡਰੈਸ ਦੇ ਵਿੱਚ ਸੀ, ਜਿਵੇਂ ਮੈਂ ਵੀ ਸਿਵਲ ਡਰੈਸ 'ਚ। ਉਹਨਾਂ ਨੇ ਐਕਸਰਸਾਈਜ਼ 'ਚ ਜਾਂਦੇ ਅਤੇ ਪ੍ਰੋਪਰ ਡਰੈਸ ਹੁੰਦਾ, ਚਿਤਰਾ ਮਿਤਰਾ ਪਾਇਆ ਹੁੰਦਾ ਜਾਂ ਕੋਈ ਆਪਣੀ ਵਰਦੀ ਹੁੰਦੀ ਆ ਪ੍ਰੋਪਰ ਪਾਈ ਹੁੰਦੀ, ਅਤੇ ਉਹਦੇ ਵਿੱਚ ਜਿਹੜੇ ਮੇਰਾ ਜਿਵੇਂ ਸਿਰ ਮੁੰਨਿਆ ਸੀ, ਸਿਰੋਂ ਮੈਂ ਨੰਗਾ ਸਾਂ, ਮੋਨਾ ਹਾਂ, ਅਤੇ ਸਿਵਲ ਡਰੈਸ ਪਾਇਆ ਸੀ। ਉਂਝ ਪੱਗ ਬੰਨ੍ਹ ਕੇ ਰੱਖਦੇ ਸੀ, ਉਂਝ ਪੱਗ ਬੰਨ੍ਹ ਕੇ ਰੱਖਦੇ ਸੀ। ਹਾਂਜੀ, ਅਤੇ ਜਾਣੀ ਵੀ ਉੱਥੋਂ ਵੀ ਉਹਨਾਂ ਨੂੰ ਸ਼ੱਕ ਹੋ ਗਿਆ ਕਿ ਇਹੀ ਬੰਦੇ ਨੇ ਜਿਹੜੇ ਉੱਥੋਂ ਬੈਰਕ ਛੱਡ ਕੇ ਆਏ ਨੇ। ਉਹ ਫਿਰ ਸਾਡੇ ਮਗਰ ਮਗਰ ਤੁਰ ਪਏ, ਅਤੇ ਜਦੋਂ ਅਸੀਂ ਬਿਲਕੁਲ ਹੀ ਅੱਗੇ ਵੀ ਆਰਮੀ ਸੀਗੀ, ਫੌਜ ਦਾ ਅਸਰ ਲਾਈ ਸੀ ਉਹਨਾਂ ਨੇ ਵੀ ਇਹਨਾਂ ਨੂੰ ਰੋਕਣਾ ਹੈ, ਕਿਸੇ ਵੀ ਹਾਲਤ ਦੇ ਵਿੱਚ ਕਿਸੇ ਪਾਸੇ ਜਾਣ ਨਹੀਂ ਦੇਣਾ। ਫਿਰ ਪਿੱਛੋਂ ਉਹਨਾਂ ਨੇ ਅਨਾਊਂਸਮੈਂਟ ਕਰਤੀ ਵੀ ਹੁਣ ਤੁਸੀਂ ਚਾਰ ਚੁਫੇਰਿਓਂ ਘਿਰ ਗਏ ਜੇ, ਅਤੇ ਹੁਣ ਤੁਸੀਂ ਜਾਣੀ ਵੀ ਜੇ ਕੁਛ ਕਰਦੇ ਹੋ ਤਾਂ ਸਾਡਾ ਵੀ ਨੁਕਸਾਨ ਹੋਊ ਅਤੇ ਤੁਹਾਡਾ ਵੀ ਹੋਊ। ਮੈਂ ਥੋੜ੍ਹਾ ਜਿਹਾ ਪਿੱਛੇ ਜਾਣਾ ਚਾਹੁੰਦਾ, ਜਦੋਂ ਤੁਸੀਂ ਉਸ ਬੈਰਕਾਂ 'ਚੋਂ ਤੁਰੇ, ਕੀ ਕੁਛ ਲੈ ਕੇ ਤੁਰੇ? ਅਤੇ ਅਗਰ ਗੱਡੀਆਂ ਲੈ ਕੇ ਭੱਜ ਪਏ? ਨਹੀਂ ਜੀ, ਨਹੀਂ ਨਹੀਂ, ਸਾਡੇ ਕੋਲ ਤਿੰਨਾਂ ਯੂਨਿਟਾਂ ਦੇ ਏਐਸਸੀ ਬਟਾਲੀਅਨ, ਡਿਬਲ ਕੋਟਿੰਗ ਬੈਂਟਰੀ ਹੁੰਦੀ ਹੈ ਇੱਕ, ਉਹ ਵੀ ਆਰਟੀ ਦੀ ਹੁੰਦੀ ਆ, ਉਹਨਾਂ ਦੇ ਆਪਦੇ ਕੋਤ ਨਹੀਂ ਹੁੰਦੇ, ਨਾ ਹੀ ਇਹ ਏਐਸਸੀ ਬਟਾਲੀਅਨ ਜਿਹੜੀ ਸਾਡੇ ਕੋਲ ਸੀ ਨਾ ਸੈਕਸ਼ਨ ਇੱਕ, ਉਹਨਾਂ ਦੇ ਵੀ ਕੋਤ ਆਪਦੇ ਨਹੀਂ ਸੀ ਹੈਗੇ, ਸਾਡੇ ਕੋਚ 'ਚ ਰੱਖਦੇ ਸੀ। ਸਾਡੀ ਯੂਨਿਟ ਦੇ ਜਿੰਨੇ ਵੀ ਹਥਿਆਰ ਸਾਡੇ ਐਡਵਾਂਸ ਪਾਰਟੀ ਵਾਲੇ ਲੈ ਕੇ ਆਏ ਸੀ, ਉਹ ਸਾਰੇ ਦੇ ਸਾਰੇ ਹਥਿਆਰ ਅਸੀਂ ਚੁੱਕ ਚੁੱਕ ਕੇ ਗੱਡੀਆਂ 'ਚ, ਅਮਨੀਸ਼ਨ ਸੀ ਜਿਹੜਾ ਸਮਾਲ ਆਰਮ ਦਾ, ਜਿਹੜੇ ਛੋਟੇ ਹਥਿਆਰਾਂ ਦਾ ਅਮਨੀਸ਼ਨ ਦਾ, ਜਿਵੇਂ ਆਪਣੀ 7 ਆਹ ਜਿਹੜੀ ਸਾਡੀ ਹੁੰਦੀ ਐਸ ਐਲ ਆਰ ਵਗੈਰਾ, ਇਹਦਾ ਜਿੰਨਾ ਵੀ ਸੀ ਸਟੇਨ ਦਾ, ਇਹਦਾ ਸਾਰਾ ਅਮਨੀਸ਼ਨ ਵੀ ਲੱਦਿਆ ਸੀ। ਉਸ ਤੋਂ ਬਾਅਦ ਅਸੀਂ ਜਿਹੜਾ ਸਾਡੇ ਗੱਡੀਆਂ ਵਾਸਤੇ ਅਸੀਂ ਪੀ ਓ ਐਲ ਵੀ ਵਿੱਚ ਲੱਦਿਆ ਸੀ, ਜਿਹੜਾ ਸਾਡੇ ਲੁਬਰੀਕੇਟਰ ਹੁੰਦਾ, ਡੀਜ਼ਲ ਪੈਟਰੋਲ ਵਗੈਰਾ, ਉਹ ਵੀ ਅਸੀਂ ਲੱਦਿਆ ਸੀ। ਜਿੰਨਾ ਲੋਟ ਹੋਇਆ ਚੱਕ ਲਿਆ ਸਾਰਾ ਕੁਝ? ਜਿੰਨਾ, ਹਾਂ, ਜੋ ਗੱਡੀਆਂ, 4 ਗੱਡੀਆਂ ਸੀ। ਅਤੇ ਬੰਦੇ? ਬੰਦੇ ਅਸੀਂ ਹੈ ਤਾਂ 40-42 ਸਾਂ, ਪਰ ਰਹਿ ਉੱਥੇ ਜਦੋਂ ਜਾਣੀ ਲਾਸਟ ਜਿਹੜੇ ਨਿਤਰੇ ਬਾਅਦ ਦੇ ਵਿੱਚ, ਉਹ 27 ਬੰਦੇ ਰਹਿ ਗਏ, ਉਹ ਵੀ ਸਪੋਰਟਸਮੈਨ ਹੀ ਸੀ ਸਾਰੇ। ਦੂਜੇ ਕਿੱਧਰ ਗਏ? ਦੂਜੇ ਸਾਰੇ ਛਾਲਾਂ ਮਾਰ ਮਾਰ ਕੇ ਮੰਜੀਆਂ ਥੱਲੇ ਤੁਰਨ ਲੱਗਿਆ। ਹਾਂਜੀ ਹਾਂਜੀ, ਤੁਰਨ ਲੱਗਿਆ ਕਿ ਰਾਹ 'ਚ ਛਾਲਾਂ ਮਾਰ? ਰਾਹ 'ਚ ਵੀ ਛਾਲਾਂ ਕਈਆਂ ਨੇ ਮਾਰੀਆਂ, ਅਤੇ ਕਈ ਤੁਰਨ ਲੱਗੇ ਉੱਥੋਂ ਆਸੇ ਪਾਸੇ ਹੋ ਗਏ। ਸਾਡੇ ਨਾਲ ਕਰਾਇਆ, ਸਾਡੇ ਨਾਲ ਸਭ ਕੁਛ, ਅਮਨੀਸ਼ਨ ਵੀ ਲਗਾਇਆ, ਸਭ ਕੁਛ ਕੀਤਾ, ਹਥਿਆਰ ਵੀ ਲੋਡ ਕਰਵਾਏ, ਪਰ ਬਾਅਦ ਦੇ ਵਿੱਚ ਤੁਰਨ ਲੱਗਿਆ ਖਿਸਕੀ ਉੱਥੋਂ। ਸਜ਼ਾ ਮਿਲੀ ਉਹਨਾਂ ਨੂੰ? ਜੀ, ਸਾਡੇ ਤੋਂ ਪਹਿਲਾਂ ਓਨੀ ਹੋਈ ਕੋਰਟ ਮਾਰਸ਼ਲ ਹੀ ਉਹਨਾਂ ਦਾ ਹੋਇਆ, ਜਰਨਲ ਕੋਰਟ ਮਾਰਸ਼ਲ, ਠੱਪਾ ਦੂਜਾ ਲਵਾ ਲਿਆ ਗਦਾਰਾਂ ਵਾਲਾ, ਠੱਪਾ ਲਵਾ ਲਿਆ, ਪਰ ਜਾਣੀ ਸਾਡਾ ਸਾਥ ਛੱਡ ਗਿਆ ਸਾਡੇ, ਸਾਨੂੰ ਉੱਥੇ ਅਸੀਂ ਸਿਰਫ 27 ਬੰਦੇ। ਇੱਕ ਮੈਂ ਤੁਹਾਨੂੰ ਦੱਸਿਆ, ਜਿਵੇਂ ਸਾਡਾ ਸੀਤਲ ਸਿੰਘ ਹੌਲਦਾਰ ਸੀਗਾ, ਜਿਹੜਾ ਕਿ ਸਾਡੀ ਕੁਆਟਰ ਗਾਰਡ ਦਾ ਗਾਰਡ ਕਮਾਂਡਰ ਸੀ ਉਸ ਦਿਨ ਦਾ, ਉਹ ਸ਼ਹੀਦ ਹੋ ਗਿਆ ਸੀ, ਅਤੇ ਬਾਕੀ ਸਾਰੇ ਦੇ ਸਾਰੇ ਅਸੀਂ ਸਪੋਰਟਸਮੈਨ ਹੀ ਸੀਗੇ। ਅਤੇ ਉਹ ਤੁਹਾਨੂੰ ਰੋਕਿਆ ਉਹਨਾਂ? ਹਾਂਜੀ। ਉਦੋਂ ਫਿਰ ਕੀ ਕਹਾਣੀ ਵਾਪਰੀ? ਸਾਡਾ ਜੀ ਪਹਿਲਾ ਇੱਕ ਨਾ ਛੋਟਾ ਜਿਹਾ ਮੁਕਾਬਲਾ ਤਾਂ ਨਹੀਂ ਅਸੀਂ ਉਹਨੂੰ ਕਹਿ ਸਕਦੇ ਵੀ ਬਹੁਤ ਵੱਡਾ ਮੁਕਾਬਲਾ ਹੋਇਆ, ਸਾਨੂੰ ਜਦੋਂ ਪਹਿਲੀ ਪੋਸਟ ਨੇ ਰੋਕਿਆ ਨਾ, ਉੱਥੇ ਹਿਲਜੁਲ ਹੋਈ, ਫਾਇਰਿੰਗ ਹੋਈ ਉੱਥੇ ਹੀ ਸੀਤਲ ਸਿੰਘ ਨੇ ਫਿਰ ਛਾਲ ਮਾਰਤੀ ਗੱਡੀ 'ਚੋਂ, ਅਤੇ ਉਹ ਛਾਲ ਕਿਉਂ ਮਾਰਤੀ? ਉਹ ਫਾਇਰਿੰਗ ਹੀ ਉਹਨੇ ਕੀਤੀ ਸੀ ਦਰਅਸਲ, ਅਤੇ ਉਹਨੇ ਇਸ ਜਦੋਂ ਉੱਥੇ ਪੁਲਿਸ ਨੂੰ ਵੇਖ ਕੇ, ਅਤੇ ਬਾਅਦ ਦੇ ਵਿੱਚ ਉਹਦੇ ਮਨ 'ਚ ਇਹ ਖਿਆਲ ਆਇਆ ਵੀ ਜੇ ਮੈਂ ਗੱਡੀ ਦੇ ਵਿੱਚ ਰਹਿ ਗਿਆ ਅਤੇ ਇਹਨਾਂ ਨੇ ਮੇਰੀ ਸਾਰੀ ਗੱਡੀ ਭੁੰਨ ਦੇਣੀ ਆ, ਮੇਰੇ ਨਾਲ ਦੇ ਜਵਾਨ ਮੇਰੇ ਖਾਂ ਮਖਾਂ ਮਾਰੇ ਜਾਣਗੇ। ਉਹ ਛਾਲ ਮਾਰ ਕੇ ਜਦੋਂ ਦੌੜਿਆ, ਅਤੇ ਉਹ ਜਿਹੜੀ ਫੋਰਸ ਸੀ, ਪੁਲਿਸ ਸੀ ਜਿਹੜੀ, ਅਤੇ ਉਹਦੇ ਮਗਰ ਵੀ ਗੋਲੀਆਂ ਗਾਲੀਆਂ ਚਲਾਉਣ ਲੱਗ ਪਈ, ਉਹਨਾਂ 'ਚੋਂ ਅਸੀਂ ਨਿਕਲ ਗਏ, ਅਸੀਂ ਨਾਕਾ ਤੋੜ ਕੇ ਨਿਕਲ ਗਏ ਸੀ। ਭੱਜਿਆ ਕਿੰਨਾ ਸੀ ਉਹ ਜੀ? ਦੇਖੋ ਹੁਣ ਸਾਨੂੰ ਦੱਸਿਆ ਗਿਆ ਸੀ, ਹੁਣ ਕੋਲ ਤਾਂ ਕਿਉਂਕਿ ਅਸੀਂ ਹੈ ਨਹੀਂ ਸੀ, ਕਹਿੰਦੇ ਸੀ ਵੀ ਪੂਰਾ ਸਰੀਰ ਉਹਦਾ ਛਲਣੀ ਹੋਇਆ ਸੀ, ਅਤੇ 12 ਕਿਲੋਮੀਟਰ ਜਾ ਕੇ ਟਿੱਬਿਆਂ ਦੇ ਉੱਤੇ ਡਿੱਗਿਆ ਸੀ। ਹੱਥ ਨਹੀਂ ਆਇਆ? ਨਹੀਂ ਨਹੀਂ, ਹੱਥ ਤਾਂ ਬਾਅਦ ਦੇ ਵਿੱਚ ਤਾਂ ਤੁਹਾਨੂੰ ਪਤਾ, ਮਗਰ ਪੁਲਿਸ ਲੱਗੀ ਅਗਲੇ ਦਿਨ, ਸਾਡੇ ਜਣੀ ਆਰਮੀ ਨੇ, ਸਾਡੇ ਯੂਨਿਟ ਨੇ ਚੱਕ ਕੇ ਵੀ ਲਿਆਂਦਾ ਉਹਨੂੰ, ਸਾਨੂੰ ਪ੍ਰੀਤਮ ਸਿੰਘ ਸਾਡਾ ਸੂਬੇ ਦਾ ਸੀ। ਉਦੋਂ ਸਰੀਰ ਮਿੱਟੀ ਸੀ ਜਾਂ ਸਵਾਸ ਹੈਗੇ ਸੀ? ਨਹੀਂ ਜੀ, ਮਿੱਟੀ ਸਰੀਰ ਆਕੜਿਆ ਪਿਆ ਸੀ। ਜਦੋਂ ਉੱਥੇ ਜਾ ਕੇ ਜਦੋਂ ਇਹ ਸਾਨੂੰ ਦੱਸਣ ਦੇ ਆਏ, ਪ੍ਰੀਤਮ ਸਿੰਘ ਸਾਹਿਬ ਸੂਬੇਦਾਰ ਸੀ, ਉਹਨੇ ਦੱਸਿਆ ਸੀ ਕਿ ਬਿਲਕੁਲ ਖਤਮ ਹੋਇਆ ਪਿਆ ਸੀ, ਅਤੇ ਉਹਦਾ ਸਰੀਰ ਜਿਹੜਾ ਸੀ ਕੱਪੜਾ ਚੁੱਕ ਕੇ। ਇਹ ਜਦੋਂ ਰੋਕਿਆ ਹੋਊਗਾ ਤੁਹਾਨੂੰ ਵਾਇਰਲੈਸ, ਉਹਨਾਂ ਨੇ ਅੱਗੋਂ ਗੱਲਬਾਤ ਕੋਈ ਕੀਤੀ ਹੋਣੀ ਤੁਹਾਨੂੰ ਲਾਊਡ ਸਪੀਕਰ 'ਤੇ ਜਾਂ ਕਿਸੇ ਵੀ ਤਰੀਕੇ ਨਾਲ? ਹਾਂਜੀ ਹਾਂਜੀ, ਉੱਥੇ ਥਾਣੇਦਾਰ ਸੀ, ਸਰਦਾਰ ਜੀ ਸੀ ਉਹ, ਉਹਨੇ ਸਾਨੂੰ ਅਨਾਊਂਸਮੈਂਟ ਕੀਤੀ ਸੀ, ਅਤੇ ਇਹਨੇ ਫਿਰ ਅਮਰੀਕ ਸਿੰਘ ਸੀ ਜਿਹੜਾ ਸਾਡਾ ਲੀਡਰ ਸੀਗਾ, ਉਹਨੇ ਆਖਿਆ ਵੀ ਸਾਡੇ ਕੋਲ ਕੋਈ ਨਾ ਆਵੇ, ਕਿਉਂਕਿ ਸਾਡੇ ਕੋਲ 65,000 ਗ੍ਰਨੇਡ ਆ, ਅਤੇ ਹਥਿਆਰ ਸਾਡੇ ਕੋਲ ਮਾਰੂ ਹਥਿਆਰ ਸਾਰੇ ਹੈਗੇ ਆ, ਵੀ ਜੇ ਤੁਸੀਂ ਆਏ ਤਾਂ ਅਸੀਂ ਬਖਸ਼ਣਾ ਨਹੀਂ, ਕਿਤੇ ਐਂ ਨਾ ਆਖਦੇ ਵੀ ਇਹਨਾਂ ਕੋਲ ਕੁਛ ਨਹੀਂ ਹੈਗਾ, ਸਾਡੇ ਕੋਲ ਸਭ ਕੁਛ ਹੈਗਾ।
कि साढ़े कोल ना आया जे साढ़े यूनिट के अफसर बुला लो भावें JCO बुला लो वो जो साढ़े को आ जाएंगे अं अरैसट हो जाएंगे उन्होंने चर अं हाथ खड़े नहीं करने गलत रस्ते थे। हाँ जी पता लग गया क्योंकि यह सरदार शहर आम ही अं जे पहलों जो देहरादून होंगे उदों भी अं एक्सरसाइज करने वास्ते बराड़ इधर जाते होंगे स सरदार शहर वाले पास ही क्योंकि गन का जी तोफ का फैर हों ना वह रेंज ही इधर आ राजस्थान के अर्जनसर वाले पास आ सू पता उस एरिए भी इस एरिए असं गलत एरिए आ गए फिर उतो फड़ के वापस लिया उतो सू साडे अफसर आए कि कोई हुई गलबात फायरिंग फूरिंग तो नहीं हुई नहीं नहीं फैर उत्थे नहीं फायरिंग कोई फायरिंग वो एको बंद उदों ही हुई है नहीं तो उस बाद मुकाबला उत्थे ही होया जो होना गांह साढ़े ना कोई फायरिंग नहीं फिर साढ़े अफसर आ गए उन्हें आके सानू भी आख्या सरदार से सारे अफसर भी साढ़ा CO साहब से जी बहुत चंगा सी दुबे दुबे एंग्लो इंडियन से जानी काफ़ी कोर्स पास से जानी जेडे गेम वाले तो आप खुद बॉक्सिंग बॉक्सर सीगा वो गेम वालों की इज्जत बड़ी करता है जी ट्रेड वर्क जानते होंगे उन्होंने भी बड़ी इज्जत करता है इस करके वो फिर आके तो उन्हें टोपी ला के सुटती बेल्ट भी ला के सुटती रोन लग पाया कि तुम ये किया मैनू दस दे तो मैं ता मसला हल करता कोई ना कोई आप रोस प्रदर्शन करते उ बैठ के गुरद्वारा साहब बैठ जाते इस तरह करके फिर उ सानू लेके वापस सजा हुई। हाँ उस तो बाद सानू फिर जेल दे विच रखिया गया जिथे किसी टाइम सिमरजीत मान नू रखिया गया सी भरतपुर जेल दे विच बहुत गंदी जेल महाराजां दी उत्थे सानू रखिया गया जी ते उस तो बाद उत्थे ही चलती है कि बंद पई हो साढ़े टाइम तो चलती सी 84 दे विच जी हुण पता नहीं बंद हो गई जां चलती हो सानू स्पैशली उत्थे लैके गए सी किन्ने किन्ने सजा कट्टी तुसीं असीं अंडर कस्टडी तो तकरीबन पौने 2 साल रहे हैं जी मतलब तनखा वगैरह कुछ नहीं मिलता ना उस रैंक से साडा वो भी उस रिड्यूस हो गया तो तनखा भी नहीं दी तनखा तो मेंटेनेंस देंगे सानू थोड़ा बड़ा तो होर सानू कुछ नहीं मिलता तो उस तो बाद सानू सज़ा भी हुई यानी दो सज़ा हुई दो दिया भी तीन रैंक भी रिड्यूस हो गया मैं उदो लैस रैंक से रैंक भी रिड्यूस हो गया तनखा भी नहीं दी क्योंकि जी ये जेल सी ना वो कुछ उसे एक तो चार्ज फिर उन्होंने वे वे टेंट लाते कनाता जी कवर करने वास्ते बाहर का कुछ दिसे ना ना कोई बाहरों इन्हों आ दसिया जाए बाहर का कोई पता नहीं। हाँ जो इंदिरा गांधी जन्म मारी आ वो सानू पता लगा वो एक साढ़े नाल तमिलनाडु का सीगा साढ़े ते गार्ड ते उन्हें जो सजा जो हो गए अं अंदर सा अं तो नज़रबंद सा ना साढ़े इन्नी चीत भी नहीं सी अंदर जानी लाइट की आने ही रेंदे सी नेरे ची नेरे ची ते दरवाजे हर टाइम बंद इतों तक भी सानू चाह जो चाह देना होंगे सी ना वो केटली की सिर्फ अगले बने नाली जी होंगी ना अच्छा उन्नी क खोलते होंगे सी बाहरों लदी जाते होंगे गलासा च यानी दरवाजा नहीं सी खोल इन्नी भैड़ी सजा बहुत बहुत ही ज्यादा उत्थे तो जे अं वो दिन याद करते हैं दिन भी आह सी मई दे पर अज तो कुछ होर तरह का मौसम आ ठंडा जहा मौसम आ वो जरा उस टाइम मौसम से बड़ा गर्म सी बहुत गंदी सज़ा एक साल ज़्यादा मैंटली टॉर्चर करते रहे। इंदिरा गांधी वाली खबर किन्ने दी तुहानू आके इंदिरा गांधी वाली खबर साढ़े उधर सी सदरन साइड का उन्हें उन्होंने क्योंकि वह चंगी तरह शुद्ध हिंदी नहीं बोल सकते वो आपकी भाषा थोड़ी जी जानी बूही मारती जटों की बूही मारती एवं करके अं आखा उन्होंने सद के अं मुरगन क्या हो गया कहता फिर साढ़े झीर जी के लागे करके एक कम दूसरे कमरे वालों के उत्थे उन्हें दस्या भी इस तरह करके इंदिरा गांधी मारती सरदारों ने उत्थे फिर जदों उन्होंने जगारा छड़िया बारियां सी बारियां से नहीं पुछे उची उची आवाजा मार के की हो गया क्यों जगारे छड़ी जाते जी तो आते भी इंदिरा गांधी ठोकती सरदारा ने पर पता नहीं भी सरदार केड़े केड़े हैं बेअंत सो सतवंत सो केर सो कौन पता कुछ नहीं सी पता कुछ नहीं सी भी इंदिरा गांधी मारती पर उस तो फिर अं भी जगारे छड़न लग पे कि चलो आ चंगा हो गया जी पापण सी उन्होंने गड्डी चढ़ाता मतलब कि वह बदला जो जी भावना ना तुरे से वह लै लिया गया वो हो गया जी साढ़े शेरां ने मगरों भी जोड़े साढ़े पुलिस के सिक्योरिटी गार्ड सके तो उन्होंने अणख जागी उन्होंने पता लग गया तुम सिक्योरिटी वाले मारी। हाँ जी बाद पता लगा उदों नहीं अंदर नहीं कुछ भी सानू पता लगा बाद पता लगा। हाँ उस तो बाद साड़ी इन्नी जबरदस्त तलाशी हुई भी सानू हाथ घड़ियाँ ला के कखा उखा बन के बाहर कढ़ता
ਤੇ ਸਾਡੇ ਜਿਹੜੇ ਅੰਦਰ ਮੈਟ ਮੂਟ ਵਿਛੇ ਹੁੰਦੇ ਸੀ ਨਾ ਕੰਬਲ ਕੁੰਬਲ ਜਿਹੇ ਸਾਰੇ ਕੱਲੀ ਕੱਲੀ ਚੀਜ਼ ਉਹਨਾਂ ਨੇ ਵੀ ਇਹਨਾਂ ਦੇ ਟਰਾਂਜਿਸਟਰ ਰੈਡੀਓ ਆਇਆ ਕਿੱਥੋਂ ਇਹਨਾਂ ਨੂੰ ਖਬਰ ਕਿਵੇਂ ਪਤਾ ਲੱਗੀ ਉਸ ਬੰਚੇ ਦਾ ਹੀ ਨਾਂ ਨਹੀਂ ਲਿਆ ਬੰਦੇ ਦਾ ਵੀ ਸਾਨੂੰ ਇਹਦੇ ਕੋਲ ਖਬਰ ਲੱਗੀ ਆ ਅਤੇ ਸਾਡੇ ਨਾ ਉਹ ਸਾਰੀ ਤਲਾਸ਼ੀ ਲੈਂਦੇ ਰਹੇ ਬਾਅਦ ਦੇ ਵਿੱਚ ਵੀ ਇਹਨਾਂ ਨੂੰ ਦੱਸਿਆ ਤੁਸੀਂ ਫਿਰ ਵੀ ਨਹੀਂ ਦੱਸਿਆ ਨਹੀਂ ਅਸੀਂ ਫਿਰ ਉਹ ਕਿਹੜੇ ਭੁਲੇਖੇ 'ਚ ਰਹਿ ਗਏ ਬਸ ਉਹਨਾਂ ਆਇਆ ਭਾਵੇਂ ਕੀ ਪਤਾ ਪਰਮਾਤਮਾ ਨੇ ਇਹਨਾਂ ਨੂੰ ਇਸ ਤਰ੍ਹਾਂ ਕਰਤਾ फिर सजा कट्टी परिवार को किन्ने चिर बाद मिले असी पहली छुट्टी 87 च आए हैं 84 च अं रेस्ट होए हैं तीन साल परिवार को नहीं मिलने दिता ना जी ना हाँ मेरा ब्रदर गया सी मिलना उत्थे पहली बारी जड़ा सब तो पहलों बंदे गए मेरे परिवार गया ब्रदर सी एक साढ़े पिंड का सरजीत सिंह फौजी से वो लैके गया चल आप मिल के आने फिर मैनू ਪਹਿਲੋਂ ਤਾਂ ਨਹੀਂ ਆਉਂਦੇ ਵੀ ਨਹੀਂ ਨਹੀਂ ਮਿਲਦੇ ਨੇ ਮੁੜ ਕੇ ਸਾਡਾ ਜਿਹੜਾ CO ਸੀ ਦੁੱਬੇ ਸਾਹਿਬ ਉਹਨੇ ਪਰਮਿਸ਼ਨ ਲੈ ਕੇ GOC ਦੀ ਡਿਪ ਕਮਾਂਡਰ ਹੁੰਦਾ ਜਿਹੜਾ ਉਹਦੀ ਪਰਮਿਸ਼ਨ ਲੈ ਕੇ ਨੇ ਫਿਰ ਮੈਨੂੰ ਨਹੀਂ ਦਿੱਤਾ ਸੀ ਉਹ ਵੀ ਰੋ ਪਿਆ ਸੀ ਜੀ ਜਦੋਂ ਮੇਰੇ ਚਾਰ ਛਫੇਰੇ ਸਾਡੇ ਲੱਗੀਆਂ ਸੀ ਹੱਥ ਘੜੀਆਂ ਬੇੜੀਆਂ ਨੂੰ ਪੈਰ ਵੀ ਰੱਸੀਆਂ ਬੰਨੀਆਂ ਸੀ ਇੰਨਾ ਕੁ ਖੁੱਲਦਾ ਸੀ ਪੈਰ ਜ਼ਿਆਦਾ ਨਹੀਂ ਖੁੱਲਦਾ ਜਾਣੀ ਕਦਮ ਨਹੀਂ ਚੰਗੀ ਤਰ੍ਹਾਂ ਉੱਠ ਸਕਦੇ ਪੂਰਾ ਕਦਮ ਵੀ ਨਹੀਂ ਲੈ ਸਕਦੇ 5-6 ਮੇਰੇ ਅਗਲੇ ਬੰਨੇ ਬੰਦੂਕਾਂ ਵਾਲੇ 2-3 ਪਿਛਲੇ ਬੰਨੇ ਸਾਈਡਾਂ ਤੋਂ ਮੇਰੇ ਇਸ ਤਰ੍ਹਾਂ ਰੱਸੀਆਂ ਵੀ ਦੂਜੇ ਹੱਥ ਕੜੀਆਂ ਵੀ ਲੱਗੀਆਂ ਸੀ ਅਤੇ ਦੋ ਜਣਿਆਂ ਨੇ ਇੱਥੋਂ ਰੱਸੀਆਂ ਪਾ ਕੇ ਅਤੇ ਫੜਿਆ ਹੋਇਆ ਸੀ ਉਹ ਜਦੋਂ ਇੰਨਾ ਡਰ ਗਏ ਸੀ ਇੰਨਾ ਜਾਂਦੇ 21-22 ਜਦੋਂ ਉਹਨੇ ਬੰਦੇ ਵੇਖੇ ਉਹ ਡਰ ਗਿਆ ਵੀ ਜਾਣੀ ਹੌਸਲਾ ਛੱਡ ਗਿਆ ਵੀ ਜੇ ਇੰਨੇ ਵੱਡਾ ਇਹਨੇ ਕਈ ਕ੍ਰਾਈਮ ਕਰਤਾ ਜਿਹੜਾ ਵੀ ਇਹਨੂੰ ਇਸ ਹਾਲਤ ਦੇ ਵਿੱਚ ਲਈ ਜਾਂਦੇ ਆ ਜਦੋਂ ਮੇਰੀ ਮੁਲਾਕਾਤ ਹੋਈ ਤਾਂ ਉਹ ਰੋਣ ਲੱਗ ਪਿਆ ਅਤੇ ਮੈਂ ਕੈਪਟਨ ਨੂੰ ਪੈ ਗਿਆ ਜਿਹੜਾ ਕੈਪਟਨ ਸਾਡੀ ਮੁਲਾਕਾਤ ਕਰਾਉਂਦਾ ਸੀ ਵਿੱਚ ਨਾ ਇੱਕ ਪੰਜਾਬੀ ਡੋਗਰਾ ਬਿਠਾਉਂਦੇ ਸੀ ਵੀ ਇਹ ਗੱਲਾਂ ਕੀ ਕਰਦੇ ਆ ਪੰਜਾਬੀ 'ਚ ਸਾਨੂੰ ਬਾਅਦ 'ਚ ਵੀ ਕੋਈ ਉਹੋ ਜਿਹੀ ਗੱਲ ਤਾਂ ਨਹੀਂ ਕਰਦੇ ਉਹਨੂੰ ਉਹਦੀ ਡਿਊਟੀ ਲੱਗੀ ਸੀ ਡੋਗਰੇ ਦੀ ਅਤੇ ਮੈਂ ਉਹ ਕੈਪਟਨ ਨੂੰ ਡੋਗਰਾ ਸ਼ਬਦ ਤਾਂ ਵਰਤ ਰਹੇ ਹੋ ਕਿ ਉਹਨਾਂ ਕੋਲ ਗੱਲ ਕਰਦਾ ਤਾਂ ਨਹੀਂ ਉਹ ਪੰਜਾਬੀ ਜਾਣਦੇ ਹੁੰਦੇ ਆ ਡੋਗਰੇ ਜਿਹੜੇ ਹੁੰਦੇ ਆ ਨਾ ਇੱਧਰ ਦੇ ਜੰਮੂ ਕਸ਼ਮੀਰ ਸਾਈਡ ਦੇ ਹਿਮਾਚਲ ਸਾਈਡ ਦੇ ਅੱਛਾ ਇਹ ਆਪਣੀ ਪੰਜਾਬੀ ਭਾਸ਼ਾ ਜਾਣਦੇ ਹੁੰਦੇ ਆ ਉਹਨਾਂ ਨੂੰ ਤਾਂ ਕਰਕੇ ਵਿੱਚ ਲਾਉਂਦੇ ਸੀ ਵੀ ਕੋਈ ਪਰਿਵਾਰ ਦਾ ਜੀ ਆਣ ਕੇ ਇਹਨਾਂ ਨੂੰ ਕੋਈ ਉਹੋ ਜਿਹੀ ਚੀਜ਼ ਤਾਂ ਨਹੀਂ ਦੱਸਦਾ ਵੀ ਆਹ ਗੱਲ ਜਾਂ ਇਹ ਕੋਈ ਸੁਨੇਹਾ ਲਾਉਣ ਜਾਂ ਬਸ ਹਾਂ ਠੀਕ ਹੈ ਹਾਂ ਫਿਰ ਅਤੇ ਉਹ ਜਦੋਂ ਮੈਂ ਫਿਰ ਉਹਨੂੰ ਕਿਹਾ ਕੈਪਟਨ ਨੂੰ ਮੈਂ ਕਿਹਾ ਵੀ ਕਿਹਨੂੰ ਮਿਲਾਉਣ ਵਾਸਤੇ ਮੈਨੂੰ ਲਿਆ ਜੀ ਆ ਬੂੰਡੀ ਜਿਹੇ ਬੰਦੇ ਨੂੰ ਕਹਿੰਦੇ ਤੇਰਾ ਬ੍ਰਦਰ ਨਹੀਂ ਇਹ ਮੈਂ ਕਿਹਾ ਮੇਰਾ ਬ੍ਰਦਰ ਇਹੋ ਜਿਹਾ ਹੋਊਗਾ ਜਿਹੜਾ ਵੀ ਮੈਨੂੰ ਵੇਖ ਕੇ ਭਾਅ ਅਸੀਂ ਕਿਸੇ ਦੀ ਕੁੜੀ ਕੱਢੀ ਆ ਐਵੇਂ ਭੈਣ ਜਦੋਂ ਰੋਣ ਡਿਆਂ ਤੋਂ ਫਲਾਣ ਗਿਆ ਤਾਂ 2-3 ਗਾਲਾਂ ਉਹਨੂੰ ਕੱਢੀਆਂ ਚਲੋ ਜੀ ਮੁੜ ਕੇ ਉਹਨੂੰ ਵੀ ਹੌਸਲਾ ਹੋ ਗਿਆ ਵੀ ਨਹੀਂ ਭਾਈ ਸਾਹਿਬ ਹੌਸਲੇ 'ਚ ਨਹੀਂ ਇਹੋ ਜਿਹੀ ਗੱਲ ਹੀ ਕੋਈ ਨਹੀਂ ਹਾਂਜੀ ਚਲੋ ਫਿਰ ਹੌਸਲੇ 'ਚ ਹੋ ਗਿਆ ਫੌਜੀ ਸਾਹਿਬ ਨੇ ਮਿਲਾਇਆ ਤੁਹਾਡੇ ਪਿੰਡ ਵਾਲੇ ਸਰਜੀਤ ਸਿੰਘ ਨੇ ਹਾਂਜੀ ਉਹ ਲੈ ਕੇ ਗਿਆ ਸੀ ਨਾਲ ਹਾਂਜੀ ਹਾਂਜੀ ਫਿਰ ਪਰਿਵਾਰ ਨੂੰ ਮਿਲੇ ਆ ਕੇ ਅਤੇ ਫਿਰ ਦਰਬਾਰ ਸਾਹਿਬ ਗਏ ਹਾਂਜੀ ਦਰਬਾਰ ਸਾਹਿਬ 87 'ਚ ਗਿਆ ਜਦੋਂ ਛੁੱਟੀ ਆਏ ਪਹਿਲਾਂ ਦਰਬਾਰ ਸਾਹਿਬ ਗਏ ਹਾਂਜੀ ਫਿਰ ਦਰਬਾਰ ਸਾਹਿਬ ਗਏ ਮੱਥਾ ਟੇਕ ਕੇ ਆਏ ਉਦੋਂ ਬਾਅਦ 'ਚ ਸਾਨੂੰ ਇਹ ਜਿਹੜਾ ਆ ਪਹਿਲੋਂ 1000 ਰੁਪਈਆ ਸਹਾਇਤਾ ਇਹਨਾਂ ਨੇ ਦਿੱਤੀ ਸੀ ਸ਼੍ਰੋਮਣੀ ਕਮੇਟੀ ਪਰਿਵਾਰਾਂ ਨੂੰ ਵੀ ਉਹ 1000 ਰੁਪਈਆ ਤਾਂ ਦਿੱਤਾ ਸੀ ਵੀ ਜਿਹੜਾ ਆਣ ਕੇ ਦੱਸੂਗਾ ਵੀ ਸਾਡਾ ਮੁੰਡਾ ਜਾਂ ਬੰਦਾ ਆਪ ਖੁਦ ਜਾਊਗਾ ਉਹ ਉੱਥੋਂ 1000 ਰੁਪਈਆ ਲੈ ਕੇ ਉੱਥੇ ਸਾਈਨ ਕਰਕੇ ਅਤੇ ਆਪਦਾ ਸਾਰਾ ਲਿਖ ਕੇ ਆਉਂਦਾ ਹੁੰਦਾ ਸੀ ਕਿ ਮੈਂ ਇਹ ਯੂਨਿਟ ਛਾਂ ਇਸ ਤਰ੍ਹਾਂ ਕਰਕੇ ਫਲਾਣੀ ਥਾਂ ਤੋਂ ਬੈਰਕਾਂ ਛੱਡੀਆਂ ਅਤੇ ਉਹਨੂੰ ਉਹ ਧਰਮੀ ਫੌਜੀ ਗਿਣਦੇ ਸੀ ਅਤੇ ਅਸੀਂ ਤਾਂ ਜਾ ਕੇ ਅਸੀਂ ਉਹ ਸਾਨੂੰ ਦੇਣ ਵੀ ਆਏ ਸੀ ਜਾਣੀ ਸਾਡੇ ਜਿਹੜੇ ਇਲਾਕੇ ਦਾ ਆਪਣੇ ਮੈਂਬਰ ਹੁੰਦੇ ਆ ਅਤੇ ਸਾਡੇ ਆਪਣੇ ਮਾਲਵੇ ਦੇ ਵਿੱਚ ਇਹ ਹੁੰਦਾ ਵੀ ਜੇ ਅਸੀਂ ਗੁਰੂ ਘਰ ਨੂੰ ਦੇ ਨਹੀਂ ਸਕਦੇ ਤਾਂ ਅਸੀਂ ਲੈਣਾ ਵੀ ਨਹੀਂ ਅਤੇ ਅਸੀਂ ਉਹ ਸਾਡੇ ਘਰਦਿਆਂ ਨੇ ਨਹੀਂ ਸੀ ਲਿਆ ਉਦੋਂ ਕਹਿੰਦੇ ਵੀ ਨਹੀਂ ਅਸੀਂ ਨਹੀਂ ਲੈਣਾ ਨਹੀਂ ਲਿਆ 1000 ਰੁਪਇਆ ਨਹੀਂ ਜੀ ਲਿਖ ਦਿੱਤਾ ਹਾਂ ਲਿਖਿਆ ਵੀ ਨਹੀਂ ਮੇਰਾ ਤਾਂ ਜਦੋਂ ਮੇਰੇ ਤਾਂ ਮੇਰੇ ਕੋਲ ਅਜੇ ਵੀ ਮੇਰੇ ਇਹਦੇ ਵਿੱਚ ਹੈਗੇ ਨੇ ਮੇਰੇ ਸਾਰੀ ਜਿੰਨੀ ਵੀ ਸਮਰੀ ਆਫ ਐਵੀਡੈਂਸ ਆ ਮੈਂ ਨਾਲ ਹੀ ਰੱਖਦਾ ਉਹਨਾਂ ਅਤੇ ਉਹ ਜਦੋਂ ਵਿਖਾ ਕੇ ਅਤੇ ਫਿਰ ਮੈਨੂੰ ਧਰਮੀ ਫੌਜੀ ਕਬੂਲਿਆ ਉਹਨਾਂ ਨੇ ਨਹੀਂ ਮੈਨੂੰ ਕਹਿੰਦੇ ਸੀ ਤੂੰ ਤਾਂ ਧਰਮੀ ਫੌਜੀ ਨਹੀਂ ਗਾ ਤੂੰ ਇੱਥੋਂ ਸਹਾਇਤਾ ਨਹੀਂ ਲਈ ਗੁਰਦੁਆਰਿਆਂ ਤੂੰ ਧਰਮੀ ਫੌਜੀ ਨਹੀਂ ਉਹ 1000 ਰੁਪਈਆ ਜਿਹੜਾ ਪਹਿਲੋਂ ਦਿੱਤਾ ਸੀ ਬਾਅਦ 'ਚ 51-52 ਹਜ਼ਾਰ ਬਾਅਦ 51-52 ਨਹੀਂ ਉਹ ਲਏ 51 ਹਜ਼ਾਰ ਮੈਨੂੰ ਮਿਲਿਆ ਉਹ 'ਚ ਮੇਰਾ 300 ਅਤੇ 1 ਨੰਬਰ ਆ ਜਿਹੜੀ ਸਾਡੀ ਬੁੱਕ ਬਣੀ ਆ ਨਾ ਉਹਦੇ ਵਿੱਚ ਮੈਂ 51 ਹਜ਼ਾਰ ਰੁਪਈਆ ਲਿਆ ਹਾਂਜੀ ਸ਼੍ਰੋਮਣੀ ਕਮੇਟੀ ਨੇ ਸਾਡੀ ਇਹ 50-50 ਦੀ ਸਹਾਇਤਾ ਕੀਤੀ ਆ ਫਿਰ ਜ਼ਿੰਦਗੀ ਬੌਨਸ 'ਚ ਰਹਿ ਗਈ ਹਾਂਜੀ ਇਹ ਜ਼ਿੰਦਗੀ ਸਾਡੀ ਬੌਨਸ ਦੀ ਆ ਹੁਣ ਜਿਹੜੀ ਹੁਣ ਜਿਹੀ ਵਰਤ ਰਹੇ ਹਾਂ ਅਤੇ ਤਾਂ ਹੀ ਕਰਕੇ ਮੈਨੂੰ ਆ ਸਾਡਾ ਇੱਕ ਸਾਡਾ ਫੌਜੀਆਂ ਦਾ ਪ੍ਰਧਾਨ ਆ ਇਹ ਮੁਕਤਸਰ ਸਾਹਿਬ ਵਾਲਾ ਜਿਹੜਾ ਹੁਣ ਤਾਂ ਪੂਰੇ ਪੰਜਾਬ ਦਾ ਪ੍ਰਧਾਨ ਆ ਉਹ ਅਵਤਾਰ ਸਿੰਘ ਫੱਕਰ ਸਰ ਤੁਸੀਂ ਸੁਣਿਆ ਹੋਣਾ ਅਤੇ ਇਹ ਮੈਨੂੰ ਕਿਤੇ ਵੀ ਲੈ ਕੇ ਆਖ ਦਿੰਦਾ ਆ ਜਾ ਚੱਲੀਏ ਅਤੇ ਇਹ ਵੀ ਕਹਿੰਦਾ ਵੀ ਮੇਰੀ ਵੀ ਜ਼ਿੰਦਗੀ ਬੌਨਸ ਦੇ ਵਿੱਚ ਹੀ ਆ ਪਤਾ ਨਹੀਂ ਇਹਦੇ ਨਾਲ ਕੋਈ ਕਹਾਣੀ ਵਾਪਰੀ ਹੋਊਗੀ ਅੱਛਾ ਪਰ ਅਸੀਂ ਤਾਂ ਆਪਣੇ ਆਪ ਨੂੰ ਬੌਨਸ ਦੇ ਵਿੱਚ ਸਮਝਦੇ ਹਾਂ ਵੀ ਸਾਨੂੰ ਤਾਂ ਪਰਮਾਤਮਾ ਨੇ ਸ਼ਾਇਦ ਇਸ ਤਰ੍ਹਾਂ ਫਿਰਨ ਤੁਰਨ ਵਾਸਤੇ ਹੀ ਚਲੋ ਇਹਨਾਂ ਦਾ ਸਾਥ ਦੇਣ ਵਾਸਤੇ ਬਖਸ਼ਿਆ ਤੁਰੇ ਫਿਰਦੇ ਹਾਂ ਜੀ ਬਾਕੀ ਹੁਣ
इत्थे आ जिहड़ा स्थान आ इहदे साडे जिहड़े सरदार भाई जसपाल सिंह जी आ इहनां दी बहुत वड्डी कुरबानी आ 20 साल इहनां ने जाणी इहनां नूं सज़ा भी होई ते पिछे परिवार भी रुल गया सारा ही ते उह फिर वी इह चीज़ नूं खड़ा कर लिया खड़ा कर लिया बड़ी वड्डी गल्ल आ बड़ी वड्डी कुरबानी आ जी इह ਵੀ ਜਿਹੜਾ ਸ਼ਹੀਦਾਂ ਦੇ ਆਪਦੇ ਸਾਥੀਆਂ ਦਾ ਜਿਹੜੇ ਨਾਲ ਹੁੰਦੇ ਇਕੱਠੇ ਖਾਣਾ ਪਾਣਾ ਖਾਂਦੇ ਰਹੇ ਖਾਣਾ ਇਕੱਠੇ ਛਕਦੇ ਰਹੇ ਉਹਨਾਂ ਦਾ ਆ ਯਾਦਗਾਰ ਬਣਾ ਰਿਹਾ ਜਿਹੜੀ ਸਾਨੂੰ ਇਹ ਬਹੁਤ ਵਧੀਆ ਕੋਈ ਕਹਾਣੀ ਜਿਹੜੀ ਤੁਹਾਨੂੰ ਯਾਦ ਹੋਵੇ ਕਿਸ ਤਰ੍ਹਾਂ ਦੀ ਕੋਈ ਮਤਲਬ ਜਿਹੜੀ ਤੁਹਾਡੀ ਫੌਜ ਦੇ ਵਿੱਚ ਬੀਤੀ ਹੋਵੇ ਇੱਦਾਂ ਰਿਲੇਟਡ ਜਾਂ ਤੁਹਾਡੀ ਜੇਲ੍ਹ ਯਾਤਰਾ ਦੇ ਵਿੱਚ ਅੰਦਰ ਕੋਈ ਬੀਤੀ ਹੋਵੇ ਕਹਾਣੀਆਂ ਪੁੱਛ ਸਕਦਾ ਹਾਂ ਇਹੋ ਤੁਹਾਨੂੰ ਪਤਾ ਹੋਵੇ ਵੀ ਆ ਦੱਸ ਦਈਏ ਚਲੋ ਵਧੀਆ ਰੱਖੀ ਜਾਏਗੀ ਇਹ ਦੇਖੋ ਜੀ ਜਿਵੇਂ ਤਾਂ ਆਪਾਂ ਬਾਉਂਸ ਦੀ ਜ਼ਿੰਦਗੀ ਕਹਿ ਲਈਏ ਮੈਂ ਉਹ ਦੋ ਵਾਕੇ ਮੇਰੇ ਨਾਲ ਹੋਏ ਆ ਬਹੁਤ ਤਕੜੇ ਯੰਗ ਸੀਗੇ ਸਰੀਰ ਵੀ ਤਕੜਾ ਸੀ ਤਾਕਤ ਵੀ ਹੈਗੀ ਸੀ ਅਤੇ ਅਸੀਂ ਨਾ ਸਿੱਕਮ ਦੇ ਵਿੱਚ ਜਾਣੀ ਮੈਂ ਅਤੇ ਰਸਾਲ ਸਿੰਘ ਇੱਕ ਵਲਟੋਏ ਦਾ ਹੁੰਦਾ ਸੀ ਜੀ ਇਹ 200 ਲੀਟਰ ਦਾ ਨਾ ਇੱਕ ਸਾਡਾ ਉਹ ਹੁੰਦਾ ਹੈ ਡਰੰਮ ਕੈਰੋਸੀਨ ਦਾ ਮਿੱਟੀ ਦੇ ਤੇਲ ਦੇ ਡਰੰਮ ਅਸੀਂ ਲੈ ਕੇ ਆਉਂਦੇ 200 ਲੀਟਰ ਦਾ ਉਹ ਆਮ ਬੰਦੇ ਜਿਹੜੇ ਸੀ ਨਾ ਸਾਡੇ ਤਾਮਿਲਨਾਡੂ ਦੇ ਤੰਬੀ ਵਗੈਰਾ ਆਹ ਜਿਹੜੇ ਮਡਰਾਸੀ ਵਗੈਰਾ ਹੁੰਦੇ ਆ ਇਹ ਆਮ 6-6 ਬੰਦੇ ਉਹਨੂੰ ਵੀ ਗੱਡੀ ਦੇ ਉੱਤੇ ਲੋਡ ਕਰਦੇ ਆ ਉਹ ਵੀ ਕੋਈ ਚੀਜ਼ ਇਸ ਤਰ੍ਹਾਂ ਰੱਖ ਕੇ ਤਾਂ ਉਹਨੂੰ ਮਗਰੋਂ ਧੱਕਾ ਲਾਈ ਜਾਂਦੇ ਆ ਅਤੇ ਮੈਂ ਅਤੇ ਰਸਾਲ ਸਿੰਘ ਉਹ ਇਸ ਤਰ੍ਹਾਂ ਕਰਕੇ ਪਾ ਕੇ ਨਾ ਜਿਵੇਂ ਆਪਾਂ ਬੋਰੀ ਚੱਕਦੇ ਹਾਂ ਇੱਕ ਦੂਜੇ ਦਾ ਗੁੱਟ ਫੜ ਕੇ ਅਤੇ ਐਂ ਕਰਕੇ ਅਸੀਂ ਗੱਡੀ ਦੇ ਉੱਤੇ ਸੁੱਟਦੇ ਹਾਂ ਗੱਡੀ ਤਕਰੀਬਨ ਫੌਜੀ ਗੱਡੀ 4 ਫੁੱਟ ਉੱਚੀ ਹੁੰਦੀ ਆ ਥੱਲੇ ਨੂੰ 4 ਫੁੱਟ ਉੱਚੀ ਹੁੰਦੀ ਅਸੀਂ ਦੋਨੋਂ ਜਣੇ ਡਰੰਮ ਫੜ ਕੇ ਉੱਤੇ ਸੁੱਟਦੇ ਹਾਂ ਅਤੇ ਉਸੇ ਡਰੰਮ ਦਾ ਯਕਰੀ ਮੇਰੇ ਨਾਲ ਹਾਦਸਾ ਹੋਇਆ ਸੀ ਜਿਹੜਾ ਕਿ ਮੈਨੂੰ ਉਦੋਂ ਵੀ ਰੱਬ ਨੇ ਰੱਖਿਆ ਮੈਂ ਤਾਂ ਸਮਝਦਾ ਕਿ ਮੇਰੀ ਜ਼ਿੰਦਗੀ ਬਾਉਂਸ ਦੀ ਆ ਸਿੱਕਮ ਦੇ ਵਿੱਚ ਜਣੀ ਪਹਾੜੀ ਦੇ ਉੱਤੇ ਉਹ ਡਰੰਮ ਪਿਆ ਉਹਨੂੰ ਨਾ ਮੇਰਾ ਲੰਗਰ ਕਮਾਂਡਰ ਕਹਿੰਦਾ ਵੀ ਕਿਰਪਾਲ ਤੂੰ ਕਬੱਡੀ ਵਾਲਾ ਹੈ ਤੇਰੇ ਮਾੜੀ ਮੋੜ ਜਾਣ ਹੈਗੀ ਹੈ ਅਤੇ ਇਹਨੂੰ ਰੇੜ ਕੇ ਮਾੜਾ ਜਿਹਾ ਪਾਸੇ ਕਰਦੇ ਡਰੰਮ ਖੜ੍ਹਾ ਸੀ ਜੀ ਜਦੋਂ ਮੈਂ ਆਪੋਜਿਟ ਸਾਈਡ ਖਲੋ ਕੇ ਨਾ ਜਿੱਧਰੋਂ ਪਹਾੜੀ ਬਿਲਕੁਲ ਖਤਮ ਹੋ ਗਈ ਉੱਧਰ ਖਲੋ ਕੇ ਡਰੰਮ ਨੂੰ ਐਂ ਖਿੱਚਣ ਲੱਗਾ ਅਤੇ ਡਰੰਮ ਕੁਦਰਤੀ ਉਲਟ ਗਿਆ ਮੈਂ ਥੱਲੇ ਡਰੰਮ ਮੇਰੇ ਉੱਤੋਂ ਦੀ ਮੈਂ ਪਹਾੜੀ ਦੇ ਬਿਲਕੁਲ ਨਾਲ ਜਾਣੀ ਡਿੱਗ ਪਿਆ ਜਿਹੜੀ ਪੱਥਰ ਸੀ ਉਹਦੇ ਨਾਲ ਡਿੱਗ ਪਿਆ ਅਤੇ ਡਰੰਮ ਠੋਕਰ ਵੱਜ ਕੇ ਅਤੇ ਮੇਥੋਂ ਦੋ ਫੁੱਟ ਗਿਆ ਦੋ ਹਾਂ ਠੋਕਰ ਵੱਜ ਗਏ 2-3 ਫੁੱਟ ਮੇਥੋਂ ਪਾਸੇ ਡਿੱਗ ਪਿਆ ਪਰਮਾਤਮਾ ਨੇ ਉਦੋਂ ਰੱਖਿਆ ਇੱਕ ਨਹੀਂ ਅਸੀਂ ਇੱਥੇ ਹੀ ਅਲਵਰੀ ਜਦੋਂ ਅਸੀਂ ਰਿਹਾਅ ਹੋ ਗਏ ਬਾਅਦ ਦੇ ਵਿੱਚ ਨੌਕਰੀ ਕਰਨ ਲੱਗ ਪਏ ਫਿਰ ਅਤੇ ਮੈਂ ਸਾਡੇ ਨਾ ਕੁਛ ਬੰਦੇ ਈਟਾ ਰਾਣਾ ਸਾਡੇ ਤੋਂ ਹੈਗਾ ਹੈ ਤਕਰੀਬਨ ਅਲਵਰ ਤੋਂ ਮੰਗਲਾਂਸਰ ਲੈਣ ਤੋਂ ਉਹ 4-5 ਕਿਲੋਮੀਟਰ ਦੂਰ ਆ ਉੱਥੇ ਸਾਡੀ ਕੋਈ ਵਰਕ ਚੱਲ ਰਿਹਾ ਸੀ ਅਤੇ ਮੈਨੂੰ ਕਹਿੰਦੇ ਵੀ ਤੂੰ ਐਂ ਕਰ 10 ਬੰਦਿਆਂ ਦਾ ਖਾਣਾ ਲੈ ਕੇ ਜਾਣਾ ਅਤੇ ਮੈਨੂੰ ਖਾਣਾ ਦੇ ਤਾ ਅਤੇ ਗੱਡੀ ਦੇ ਵਿੱਚ ਨਾ ਸਾਡੀ ਫੌਜੀਆਂ ਨੂੰ ਆਦਤ ਹੁੰਦੀ ਆ ਕਦੀ ਵੀ ਤੁਸੀਂ ਵੇਖ ਲਓ ਹੁਣ ਤਾਂ ਭਾਵੇਂ ਨਹੀਂ ਵੇਖੀਦੇ ਉਦੋਂ ਇਹ ਸੀ ਵੀ ਅਸੀਂ ਗੱਡੀ ਦੇ ਅਗਲੇ ਬੰਨੇ ਨੂੰ ਥੋੜ੍ਹੀ ਤਰਪਾਲ ਪਿੱਛੇ ਖਿੱਚ ਲੈਂਦੇ ਹਾਂ ਅਤੇ ਉਹਦੇ ਵਿੱਚ ਦੀ ਅਸੀਂ ਸਿਰ ਕੱਢ ਕੇ ਅੱਗੇ ਖਲੋਤੇ ਹੁੰਦੇ ਹਾਂ ਜਾਣੀ ਹਵਾ ਲੈਣ ਵਾਸਤੇ ਸਮਝ ਲਓ ਜਾਂ ਬਾਹਰਲੀ ਦੁਨੀਆ ਰੌਣਕ ਵੇਖਣ ਵਾਸਤੇ ਸਮਝ ਲਓ ਹੁੰਦੀ ਹੈ ਉਸ ਤਰ੍ਹਾਂ ਹਾਂ ਅਸੀਂ ਖਲੋਤੇ ਹੁੰਦੇ ਅਤੇ ਖਾਣਾ ਮੇਰਾ ਵਿੱਚ ਪਿਆ ਸੀ ਨਾਲ ਮੇਰੇ 2 ਬੰਦੇ ਹੋਰ ਸੀਗੇ ਅਤੇ ਉਹ ਜਾਂਦੇ ਹਾਂ ਅਤੇ ਮੇਰੇ ਨਾ ਇੱਥੇ ਤਾਰ ਜਿਹੜੀ ਸਾਡੀ ਉਹ ਟੈਲੀਫੋਨ ਵਾਇਰ ਨਹੀਂ ਹੁੰਦੀ ਫੌਜੀਆਂ ਦੀ ਕਾਲੀ ਜੀ ਤਾਰ ਹੁੰਦੀ ਹੈ ਕਰੜੀ ਬੜੀ ਹੁੰਦੀ ਆ ਉਹ ਮੇਰੇ ਤਾਰ ਇੱਥੇ ਲੱਗ ਗਈ ਅਤੇ ਮੈਂ ਮੇਰੇ ਮੂੰਹ ਇੱਕਦਮ ਨਿਕਲਿਆ ਉਹ ਰੱਬਾ ਇਹ ਕੀ ਕੀਤਾ ਐਂ ਕਰਕੇ ਅਤੇ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਮੇਰੇ ਕਿਹੜੇ ਵੇਲੇ ਹੱਥ ਇੱਥੇ ਆ ਗਏ ਅਤੇ ਉਹ ਤਾਰ ਜਿਹੜੀ ਮੇਰੇ ਹੱਥਾਂ ਦੇ 2 ਚਾਂਸ ਮੈਨੂੰ ਇਹ ਮਰਨ ਤੋਂ ਜਾਣੀ ਬਚਿਆ ਮੈਂ ਤਾਂ ਆਪਣੀ ਜ਼ਿੰਦਗੀ ਮੈਂ ਵੀ ਬਾਉਂਸ ਦੇ ਸਮਝਦਾ ਜਾਂ ਇੱਥੇ ਸੇਵਾ ਲੈਣੀ ਸੀ ਇਹ ਵੀ ਹੋ ਸਕਦਾ ਸ਼ਹੀਦਾਂ ਨੇ ਸੇਵਾ ਲੈਣੀ ਸੀ ਡਰ ਨਹੀਂ ਲੱਗਿਆ ਇਸ ਚੀਜ਼ ਦੀਆਂ ਵਾਹਿਗੁਰੂ ਅੰਗ ਸੰਗ ਹੋਵੇ ਤਾਂ ਫਿਰ ਡਰ ਕਾਹਦਾ ਜਦੋਂ ਉਹ ਆਪ ਰਾਖਾ ਹੀ ਉਹ ਆ ਆਪਾਂ ਤਾਂ ਡੋਰਾਂ ਹੀ ਕਿਉਂਕਿ ਜਦੋਂ ਅਸੀਂ ਕਸਮ ਖਾ ਲੈਂਦੇ ਹਾਂ ਜਦੋਂ ਅਸੀਂ ਆਹ ਬੈਰਕਾਂ ਛੱਡੀਆਂ ਸੀ ਸਾਡੀਆਂ ਤਾਂ ਡੋਰੀਆਂ ਹੀ ਉਹਨਾਂ 'ਤੇ ਹੀ ਦੇਖੋ ਇੱਕ ਵਾਕਾ ਹੋ ਰਿਹਾ ਜਦੋਂ BT-4 ਹੋਇਆ ਬਰਾਸਟੈਕਸ 4 ਇਹ ਮੇਰਾ 88 ਜਾਂ 99 ਦੀ ਗੱਲ ਆ ਲੜਾਈ ਇੱਕ ਹਿਸਾਬ ਦੀ ਲੱਗ ਗਈ ਸੀ ਪਾਕਿਸਤਾਨ ਦੇ ਨਾਲ ਆਪਣੇ ਅਤੇ ਅਸੀਂ ਨਾ ਜਾਣੀ ਆਹ ਹੈਗਾ ਏ ਸਰਦਾਰ ਸ਼ਹਿਰ ਤੋਂ ਅੱਗੇ ਆ ਨਹਿਰ ਆਉਂਦੀ ਆ ਉੱਥੇ ਨਾ ਜਿੱਦਣ ਇਹਨਾਂ ਨੇ ਸੀਜ਼ ਫਾਇਰ ਹੋ ਗਿਆ ਨਾ ਗਰਮੀ ਬਹੁਤ ਸੀਗੀ ਸੀਜ਼ ਫਾਇਰ ਹੋ ਗਿਆ ਅਤੇ ਕਹਿੰਦੇ ਵੀ ਚਲੋ ਵੀ ਹੁਣ ਕੋਈ ਲੋੜ ਨਹੀਂ ਹੁਣ ਗੰਨਾ ਜੇ ਸੀਜ਼ ਫਾਇਰ ਕਰ ਦਿਉ ਅਤੇ ਆਪਾਂ ਦੂਜਾ ਨਹਾ ਧੋ ਲਓ ਤੁਸੀਂ ਅਤੇ ਅਸੀਂ ਨਹਿਰ 'ਤੇ ਨਹਾਉਣ ਚਲੇ ਗਏ ਅਤੇ ਸਾਰੇ ਅਸੀਂ ਜਾਂਦਿਆਂ ਸਾਰੇ ਨਾ ਬੂਟਾਂ ਸਣੇ ਵਰਦੀਆਂ ਸਣੇ ਕਿਉਂਕਿ 5-5, 6-6 ਦਿਨ ਹੋ ਗਏ ਨਾਤਿਆਂ ਨੂੰ ਛਾਲਾਂ ਮਾਰਤੀਆਂ ਜਾ ਕੇ ਨਹਿਰ ਦੇ ਉੱਤੋਂ ਛਾਲਾਂ ਮਾਰੀਆਂ ਉੱਥੇ ਨਾ ਇੱਕ ਯੂਨਿਟ ਸੀ ਮਰਾਠਿਆਂ ਦੀ ਯੂਨਿਟ ਉਹ ਵੀ ਵਾਹਵਾ 5-6 ਗੱਡੀਆਂ ਉਹਨਾਂ ਦੀਆਂ ਵੀ ਨਹਾਉਣ ਵਾਸਤੇ ਆਈਆਂ ਉਹ ਸਾਰੇ ਐਂ ਕਰਕੇ ਬੈਠੇ ਐਂ ਅਤੇ ਉਹ ਮਰਾਠਾ ਸੂਬੇਦਾਰ ਮੇਜਰ ਸੀ ਜਿਹੜਾ ਉਹ ਆਣ ਕੇ ਸਾਡੇ ਸੂਬੇਦਾਰ ਕੋਲ ਆਣ ਕੇ ਖਲੋ ਗਿਆ ਕਹਿੰਦਾ ਸਾਹਿਬ ਮੇਰੇ ਕੋਲ ਇਹ ਬਤਾਓ ਕਿ ਇਹ ਕਿਆ ਹੋ ਰਿਹਾ ਹੈ ਉੱਧਰ ਦੇਖੋ ਹਮਾਰੇ ਆਦਮੀ ਜੈਸੇ ਨਾ ਮਾਂ ਮਰੀ ਹੋਤੀ ਹੈ ਵੈਸੇ ਬੈਠੇ ਹੋਏ ਇਨਕੋ ਲੜਾਈ ਕੀ ਚਿੰਤਾ ਹੈ ਕਿ ਲੜਾਈ ਅਭੀ ਵੀ ਨਾ ਲੱਗ ਜਾਏ ਘਰ ਕਬ ਜਾਣਾ ਹੈ
कहना तुम्हारे जवानों ने आते सारी बस दे छलांग पर छलांग दे, इनको कोई परवाह ही नहीं है। यानी एक साड़ी कौम नूं परमात्मा ने देनी, साड़ी कौम नूं परमात्मा दी एड्डी वड्डी आ जज्बे ही अड्डा, जज्बा ही साडा अड्डा। लोग मरियांगू फिरनगे, असी जिथे सानू ऐ पता होवे ना भी अगे हुण सानू मुसीबत खड़ी है, मुसीबत खड़ी आ, उत्थे भी असी साडा जवान है करके मुछ नूं हथ जरूर मारू भी कोई गल नहीं। हां साडी परमात्मा दी देन आ साडे साडी कौम। जी जी बहुत बहुत धन्यवाद जी, शुक्रिया धन्यवाद चैनल का, बहुत बहुत धन्यवाद जी, वाहेगुरु जी का खालसा वाहेगुरु जी की फतेह।